पैसे मिलने बड़े मुश्किल हैं, प्रदेश
लेकिन एक शाहूकार है हीरा नाम, वो शायद टेलर, वो गड़ी शाह के रहता पिंड उठते पूछा जिस वे पिंड पहुंचया तो उसे देखता है कि एक आदमी बुढ़ा हल चला रहा है और एक जवान है। वो अपनी दिली सोचता भी यह बेटा होएगा। वो एकदम गिरया और उसने नबस देखी और हार्ट देखिए तो उन्होंने कट से चली कट। आप अपने आप चार जोड़ के हल चलाना शुरू कर देते। ये दोनों देखता कैसे कहते यहाँ नौकरी होना है जरा इन कोई अफसोस नहीं होया। वो तो बहुत चला गया जाके उसने देखा और कहती है कौन है ने मेरा लड़का है और इसको एक लड़का थी मेरा मर गया। बस वो अपना हाल चला लग गया और कहा कि तू किस तरह आया। कहते जी मैं इतने बड़ी शाह के पिछले कोई पैसे लैन आया। कहते उसकी इच्छा होगा हीरा नाम कर उसने को पूछता ही गया कि मैं इसको पूछा मैंने शक है कि तेरा नौकर है कि तेरा लड़का है। उसने कहा मेरा लड़का है। वो बड़े ताजू की चाहे कि ये तो होया नहीं कुछ नहीं है उन्हें उन्हें हाल फिर पकड़िया तो कहता ही चलाना शुरू कर दो। तो अगर वो कहता अच्छा तू पेटी चलिया ना मेरी नूह को कह दे कि रोटी बजाय दोवा दे एक बंदे की रोटी पेटे तो दस दें उन्होंने कि लड़का चल रहा। इसके वास्ते गल बड़ी अजीब सी क्योंकि साढ़े तो इतने कोई मरे तो रोते ने कुड़लाते ने तेरह तेरह दिन मुसीबत पाते ने और बड़ा अजीब तमाशा होंगे। तो कहती है अजीब गल अगे गया तो नूह जिस वे रोटी लैके आ रही थी तो सोचा ये होनी उन्होंने कहा कि इस तरह मैं उतो आया तेरे सहरे के कोलो तो उसने कहा कि रोटी एक बंदे की। वो कहती क्यों कि वो जो लड़का सी ना जो शायद तेरा पति कहती अच्छा फिर ऐसी करती है मैंने तो लगी हो तो मैं वो रोटी मैं ही खा लैनी है तो फिर मैं जानी हूँ अपने सहरे। तो होर बड़े आ ताजो भी हीरा नाम को पहुंच गया। इस तरह देखता करता सारे संकल मुकल चढ़ाता हीरा नाम क्या भाई वो नोट दिता कि असं सोने दे सके। उसने कहा भी तू कि आया भाई कहते जी मैं तू तो पैसे की जोड़े का पैसा लै क्या कि चाहिए मैं तुम दस दूँ लाया कि जहाँ तू कभी लिया तो दे रख दिता लै कहता जी कुछ टिकट फट करा लो कोई दस्तर करा लो अंगूठा लवा लो। उन्होंने कहा नहीं नहीं साढ़े देश के अंदर निवास नहीं कि असं किसी को टिकट फट कराइए या अंगूठा लवाइए तो जब तेरे को होगा तो आके देखो। अच्छा जी फिर भी कुछ तो करा लो कहते साढ़े से उधर कराते नहीं सब कुछ साढ़े से उधर कराते नहीं सब कुछ दस्तर कराते ने और नोट लिखाते नहीं ये करते कहते। अच्छा तो कहते जी एक गल दसो मैं थोड़े इस पिंड च मैं वाका देखा है कि एक किसान हल चला रहा वह मुंडा गुजर गया वो वास्ते नहीं रोया और गौ की जनानी नहीं रोई है की कारण। वो जो शाहूकार से ना हीरा नाम नौकर को इशारा कर रहे पैसा कर देखे अंदर लाए। वो कहते जी है कि कहता है इस करके भी तेरे देश के जो कोई मर जाता तो रोंद ने जे तुम उस मालिक की मां का जो शरीर है उन्हें वापस मंगया तो तुम रोंद पे हो तो मेरा पैसा तू कितों देगा मेरा पैसा तू नहीं दे सकता इस करके मैं अंदर रखता मैं नहीं तेन देता पैसा तो ना ही असं सूद लाने जोड़ा प्रॉफिट होता है किसी को जे वो मर्जी ना दे सू थोड़ा जहा असी जब तू मालिक सच्चे ने सू शरीर दिता है कल इसका निर्णय गुरु नानक साहब जी ने कहा कि तेरा पाना मीठा ला के असी कह भी दें क्या असं प्रैक्टिकली भी इस गल फॉलो करते कि यह शरीर जोड़ा है मेरा नहीं तेरा नहीं किसी का नहीं है। जिस वेले ऑर्डर आना है क्या तुम अपना जोर लगा सकते हो तुम्हारा बेटा तुम्हारा बच्चा तुम्हारा हो रिश्तेदार कि नहीं भाई नहीं है नहीं जा सकता कुछ नहीं कर सकता क्योंकि चीज़ हो गई तो जो चीज़ हो गई है तो अटैचमेंट ही सब तो दे रही है ना उसमें कटना है और उसके पाने के चलना है और संतों के वास्ते तो कभी भी जीव में रोना नहीं दुखी बना क्योंकि ऑलमोस्ट शक्तियां ने उन्होंने यूनिवर्सल पावर हो चुकी है और वोटे गट गट के नाम और शब्द और लाइट के रूप में व्यक्त इस करके सब पुरुषों ने कितना कहानियाँ बना के कितने ज्ञान देना जीवन दस है कि यह जब पुरानी हो गई
ਆਪਣੇ ਅੱਗੇ ਵੀ ਇਹ ਜਵਾਬ ਦੇਣ। ਹੁਣ ਜੈਸੀ ਅਸੀਂ ਕਰਮ ਕਰਾਂਗੇ ਵੈਸੀ ਸਾਨੂੰ ਅੱਗੇ ਬਖਸ਼ ਮਿਲੇਗੀ, ਅੱਗੇ ਚਤਰ ਮਿਲੇਗੀ। ਕਿਸੇ ਕਰਕੇ ਜੀਵ ਨੂੰ ਕਹਿੰਦੇ ਨੇ ਵੀ ਦਿਨ ਰਾਤ ਖਾਣ ਪੀਣ ਸਮਾਨ ਦੇ ਵਿੱਚ ਔਰ ਬੱਚਿਆਂ ਦੇ ਮੋਹ ਮਾਇਆ ਔਰ ਉਹਨਾਂ ਨੂੰ ਖੁਸ਼ ਕਰਨ ਦੇ ਵਿੱਚ ਤੂੰ ਲੱਗਾ ਹੈ, ਕਿਆ ਕਦੀ ਤੂੰ ਆਪਣਾ ਵੀ ਫਿਕਰ ਕੀਤਾ ਹੈ ਕਿ ਤੂੰ ਵੀ ਆਪਣਾ ਅਕਾਊਂਟ ਦੇਣਾ ਕਿੱਧਰ? ਅਸੀਂ ਆਪਣਾ ਫਿਕਰ ਨਹੀਂ ਕਰਦੇ, ਅਸੀਂ ਉੱਨੀ ਰੁਪਏ ਹੋ ਜਾਣ ਪੁੱਤਰ ਦੇ, ਇਹਦੇ ਫਲਾਣੇ ਦੇ ਹੋ ਜਾਣ, ਉਹ ਕਰੀ ਜਾਵਾਂਗੇ ਉਹ ਕਰੀ ਜਾਵਾਂਗੇ, ਲੇਕਿਨ ਇਹ ਨਹੀਂ ਦੇਖਾਂਗੇ ਕਿ ਅਸੀਂ ਰੱਬ ਦੇ ਨਾਂ ਕਿੰਨਾ ਕੁ ਉਸ ਚੀਜ਼ ਨੂੰ ਦਾਨ ਕੀਤਾ ਹੈ, ਪਰਮਾਤਮਾ ਵੱਲ ਕਿੰਨਾ ਅਸੀਂ ਪੈਸਾ ਲਗਾਇਆ, ਆਪਣੇ ਨਾਮ ਦੀ ਬਦਲੀ ਅਸੀਂ ਕਿੰਨੀ ਕੀਤੀ ਹੈ ਜਿਹੜੀ ਕਿ ਸਾਡੇ ਨਾਲ ਜਾਂਦੀ। ਇਹੀ ਅਸਲੀ ਧਨ ਹੈ, ਇਹੀ ਅਸਲੀ ਦੌਲਤ ਹੈ ਜਿਹੜੀ ਕਿ ਅਸੀਂ ਨਾਲ ਲੈ ਕੇ ਜਾਣੀ, ਬਾਕੀ ਸਭ ਕੁਝ ਇੱਥੇ ਰਹਿ ਗਿਆ। ਪੁੱਤਰ, ਬੱਚੇ, ਧਨ, ਮਕਾਨ, ਜਾਇਦਾਦ, ਇਹ ਸਭ ਇੱਥੇ ਰਹਿ ਗਿਆ। ਅੱਗੇ ਉਹਨਾਂ ਦੇ ਆਪਣੇ ਕਰਮ ਜਿਵੇਂ ਮਰਜ਼ੀ ਵਰਤਣ, ਜਿਵੇਂ ਮਰਜ਼ੀ ਕਰਨ। ਇਹ ਅਟੈਚਮੈਂਟ ਦੇ ਨਾਲ ਜੀਵ ਨੂੰ ਇੰਨਾ ਦੁੱਖ ਹੁੰਦਾ ਹੈ, ਜਿਸ ਦੇ ਨਾਲ ਬਾਣੀ ਕਹਿੰਦੀ ਵੀ ਜਹਾਂ ਆਸਾ ਤਾਂ ਬਸ। ਅਗਰ ਅਸੀਂ ਜਿਸ ਸੰਕਲਪ ਦ੍ਰਿੜ ਹੋਏਗਾ ਸਾਡਾ, ਅਸੀਂ ਉੱਥੇ ਹੀ ਵਾਸ ਕਰਵਾ। ਜਿਉਂਦੇ ਜੀ ਆਪਣੇ ਅੰਦਰ ਨਾਮ ਦੀ ਬਦਲੀ ਇਤਨੀ ਕਰੇ ਔਰ ਆਪਣੇ ਮੋਹ ਨੂੰ ਇਤਨਾ ਆਪਣੇ ਆਪ ਨੂੰ ਡਿਟੈਚਮੈਂਟ ਵਿੱਚ ਲਿਆਏ ਕਿ ਜਦੋਂ ਅੰਦਰ ਸਮੇਂ ਉਸ ਨਾਮ ਲਾਈ ਆਏ, ਬੁਲਾਵਾ ਆਵੇ, ਉਸ ਵੇਲੇ ਉਹਦੀ ਸੁਰਤ ਧਿਆਨ ਦੇ ਵਿੱਚ ਹੋਵੇ, ਨਾ ਕਿ ਬੱਚਿਆਂ ਦੇ ਮੂੰਹ ਦੇ, ਤਾਂ ਕਿ ਉਹਦੀ ਜਰਨੀ ਜਿਹੜੀ ਹੈ ਰੂਹਾਨੀ ਉਹ ਬੜੀ ਪੀਸਫੁੱਲੀ ਔਰ ਸਾਫ ਹੋਵੇ ਔਰ ਪਿੱਛੇ ਮੁੜ ਕੇ ਨਾ। ਇਸੇ ਕਰਕੇ ਸਭ ਕੁਛ ਕਹਿੰਦੇ ਨੇ ਨਾਮ ਦੀ ਕਮਾਈ ਕਰੋ, ਭਜਨ ਕਰੋ, ਭਜਨ ਕਰੋ ਦਿਨ ਰਾਤ। ਇਹ ਭਜਨ ਨੂੰ ਕਰਨ ਦੇ ਵਾਸਤੇ ਹੀ ਸਤਪੁਰਸ਼ ਸੰਸਾਰ ਦੇ ਵਿੱਚ ਪੰਜ ਤੱਤ ਦਾ ਚੋਲਾ ਲੈ ਕੇ ਆਉਂਦੇ, ਆ ਕੇ ਸਾਡੇ ਵਰਗੇ ਰਹਿੰਦੇ ਨੇ, ਸਾਡੇ ਵਰਗੇ ਸਾਡੇ ਵਿੱਚ। ਔਰ ਇਹ ਲਾਅ ਆਫ ਨੇਚਰ ਇਹ ਵੀ ਜਿੰਨੀ ਤਿੱਤ ਕੋਲੋਂ ਯੂਨੀਵਰਸਲ ਪਾਵਰ ਜਿਹਨੂੰ ਸ਼ਬਦ ਕਿਹਾ ਜਾਂਦਾ ਹੈ, ਜਿੰਨੀ ਤਿੱਤ ਕੋਲੋਂ ਪੰਜ ਤੱਤ ਦਾ ਚੋਲਾ ਲੈ ਕੇ ਨਹੀਂ ਆਏਗੀ, ਤੁਹਾਡੇ ਵਕਤ ਬੈਠੇਗੀ ਨਹੀਂ, ਖਾਏਗੀ ਨਹੀਂ, ਪੀਏਗੀ ਨਹੀਂ, ਤੁਹਾਨੂੰ ਉਹਦਾ ਪ੍ਰੇਮ ਨਹੀਂ ਆਏਗਾ, ਤੁਹਾਨੂੰ ਇਸ਼ਕ ਨਹੀਂ ਆਏਗਾ। ਕਹਿੰਦਾ ਤੁਸੀਂ ਮਾਲਕ ਦੀ ਯੂਨੀਵਰਸਲ ਪਾਵਰ ਸਭ ਜਗ੍ਹਾ ਵਿਆਪਕ, ਲੇਕਿਨ ਤੁਸੀਂ ਉੱਥੇ ਮੰਨੀ ਜਿੱਥੇ ਤੁਹਾਨੂੰ ਦਿਸਦੀ ਨਹੀਂ। ਇਹਨਾਂ ਅੱਖਾਂ ਦੇ ਨਾਲ ਜੜ ਆ ਕੇ ਚੇਤਨ ਕੜਾ ਨਾਨਕ ਕਾਵੇ ਕੀ ਚੰਗੀ ਸਾਹਿਬ ਕਹਿੰਦੇ ਨੇ, ਅਬ ਨੂੰ ਭੂਲੇ ਕੋ ਕਰ ਲਾਏ ਸੋ ਜਨ ਹਮ ਤੋਂ ਬਾਅਦ, ਘਰ ਮੇ ਯੋਗ ਬੋਧ ਘਰ ਮੇ ਘਰ ਤੱਕ ਬਣਨੇ ਜਾ, ਬਣ ਕੇ ਗਏ ਕਲਪਨਾ ਉਪਜੇ ਤਬ ਜੋ ਨਾ ਸਮਾਏ ਅਬ। ਸਤਪੁਰਸ਼ਾਂ ਦਾ ਇਹ ਸਤਸੰਗ ਹੈ ਕਿ ਸਤਪੁਰਸ਼ ਉਸ ਆਦਿਦਾਰ ਦੇ ਰਿਪ੍ਰਜੈਂਟੇਟਿਵ ਬਣ ਕੇ ਸੰਸਾਰ ਦੇ ਵਿੱਚ ਆਉਂਦੇ ਨੇ ਔਰ ਜੀਵਾਂ ਨੂੰ ਸਤਸੰਗ ਦੇ ਜ਼ਰੀਏ ਉਹਨਾਂ ਦੀ ਰੂਹ ਨੂੰ ਜਿਹੜੀ ਨੌ ਦਰਵਾਜ਼ਿਆਂ ਵਿੱਚ ਫਸੀ ਹੋਈ ਬੜੀ ਕਮਜ਼ੋਰ ਹੋ ਚੁੱਕੀ ਮਨ ਦੇ ਸੰਗ ਦੀ ਚੌ ਇੰਦਰੀਆਂ ਦੇ ਕਾਠ ਵਿੱਚ ਬੈਠੀ, ਉਹਨੂੰ ਇੰਨੀ ਕਮਜ਼ੋਰ ਹੈ, ਪੰਜ ਚੋਰ ਉਹਨੂੰ ਘੇਰੀ ਬੈਠੇ ਨੇ, ਕੋਈ ਐਸਾ ਪ੍ਰਬਲ ਸ਼ਕਤੀ ਨਹੀਂ ਜਿਹੜੀ ਉਸਨੂੰ ਇਹਨੇ ਚੁੱਕਣ ਦੇ। ਉਹ ਸਭ ਕੁਛ ਸਤਸੰਗ ਦੇ ਜ਼ਰੀਏ ਜੀਵਾਂ ਨੂੰ ਚਤਾਉਂਦੇ ਨੇ, ਜਗਾਉਂਦੇ ਨੇ ਉਹਨਾਂ ਦੀ ਸੁਰਤਾਂ ਨੂੰ, ਉਹਨਾਂ ਨੂੰ ਨਿੱਜ ਕਰਦੀ ਯਾਦ ਦਿਲਾਉਂਦੇ ਨੇ। ਕਿਸ ਤਰ੍ਹਾਂ? ਉਹਨਾਂ ਦੇ ਅੰਦਰ ਪ੍ਰੇਮ ਪੈਦਾ ਕਰ, ਇਸ਼ਕ ਪੈਦਾ ਕਰ, ਭਗਤੀ ਪੈਦਾ ਕਰ। ਉਹਨਾਂ ਦੇ ਤੁਹਾਡੇ ਅੰਦਰ ਪ੍ਰੇਮ ਨਹੀਂ ਹੋਏਗਾ ਆਪਣੇ ਗੁਰੂ ਵਾਸਤੇ, ਬਦਲੀ ਜਿਹੜੀ ਹੈ ਉਹ ਕੋਈ ਰਸ ਨਹੀਂ ਹੈ। ਅਗਰ ਕਹਿੰਦੇ ਨੇ ਪਹਿਲੇ ਤੂੰ ਆਪਣੇ ਅੰਦਰ ਪ੍ਰੇਮ ਪੈਦਾ ਕਰ ਉਸਦਾ, ਉਸ ਮੌਲਾ ਦਾ, ਉਸਦਾ ਪ੍ਰੇਮ ਪੈਦਾ ਕਰ, ਫਿਰ ਤੈਨੂੰ ਇਬਾਦਤ ਵਿੱਚ, ਭਗਤੀ ਵਿੱਚ, ਤਿਆਰ ਵਿੱਚ ਤੈਨੂੰ ਰਸ ਆਏ। ਅਤੇ ਜੇ ਤੂੰ ਉਂਝੇ ਹੀ ਪੜ੍ਹੀ ਜਾਂਦੇ ਤਾਂ ਸਮਝ ਲਓ ਤੂੰ ਵੀ ਇਹ ਕਰਦਾ ਪਿਆ। ਜੇ ਹੁਣ ਅਸੀਂ ਅੰਦਰੋਂ ਅੰਦਰ ਸਿਮਰਨ ਕਰਦੇ ਪਏ ਹਾਂ, ਮਨ ਸਾਡਾ ਇੱਧਰ ਉੱਧਰ ਦੌੜਦਾ ਪਿਆ, ਉਸਦਾ ਪ੍ਰੇਮ, ਇਸ ਮਨ ਨੂੰ ਬੰਨਣ ਦੇ ਵਾਸਤੇ ਹੀ ਸਭ ਕੁਛ ਕਹਿੰਦੇ ਨੇ ਪ੍ਰੇਮ ਪੈਦਾ ਕਰੋ। ਔਰ ਪ੍ਰੇਮ ਪੈਦਾ ਹੁੰਦਾ ਸਤਸੰਗ ਦੇ ਵਿੱਚ ਬੈਠ ਕੇ, ਸਤਸੰਗ ਦੇ ਵਿੱਚ ਉਸ ਮਾਲਕ ਦੀ ਚਰਚਾ ਸੁਣ ਕੇ, ਅੱਛੀਆਂ ਅੱਛੀਆਂ ਗੱਲਾਂ ਸੁਣ ਕੇ, ਉਹਦੀ ਸੋਈ ਸੁਰਤ ਨੂੰ ਜਗਾਉਂਦੇ ਨੇ, ਇੰਜੈਕਸ਼ਨ ਦੇ ਰਹੇ ਕਿ ਸਤਸੰਗ ਨੇ ਪ੍ਰੇਮ ਦੇ ਸਪਰਸ਼ ਔਰ ਦਰਸ਼ਨ ਔਰ ਸਤਸੰਗ ਦੇ ਜ਼ਰੀਏ ਉਸ ਸੋਈ ਆਤਮਾ ਨੂੰ ਜਗਾਇਆ ਜਾਂਦਾ। ਉਹ ਬਾਣੀ ਮਹਾਰਾਜ ਜੀ ਸਤਸੰਗ ਦੇ ਵਿੱਚ ਕਹਿੰਦੇ ਨੇ ਵੀ ਇਹ ਜੀ ਜਿੰਨੀ ਦੇਰ ਤੱਕ ਤੇਰੇ ਅੰਦਰ ਮੁਰਸ਼ਦ ਦਾ ਇਸ਼ਕ ਪੈਦਾ ਨਹੀਂ ਹੋਏਗਾ, ਤੇਰੀ ਇਬਾਦਤ ਜਿਹੜੀ ਹੈ ਉਹ ਮੋਸ਼ਨ ਦੇ ਦਰਸ਼ਨ ਹੁੰਦੇ ਨੇ ਸਤਿਗੁਰ ਦੇ, ਤੇ ਇਲਾਹੀ ਗੈਪੀ ਇਤਨੀ ਕਿਰਪਾ ਹੁੰਦੀ ਹੈ ਜੀਵ ਦੇ ਉੱਤੇ ਉਸ ਵੇਲੇ ਮਾਲਕ ਦੀ, ਤੇ ਤਦ ਜਾ ਕੇ ਸਤਿਗੁਰ ਦੇ ਦਰਸ਼ਨ ਉਸ ਜੀਵ ਦੇ ਪਤਾ ਨਹੀਂ ਕਿਹੜੇ ਜਨਮਾਂ ਦੇ ਉਸਦੇ ਪੂਰਨ ਦੇ ਸੰਸਕਾਰ ਜਾਗਰਤ ਹੁੰਦੇ ਨੇ, ਤੇ ਸਤਿਗੁਰ ਦੇ ਉਸਨੂੰ ਦਰਸ਼ਨ। ਐਸਾ ਸਬੱਬ ਬਣਦਾ ਹੈ, ਐਸਾ ਵਾਤਾਵਰਨ ਬਣਦਾ ਹੈ ਕਿ ਸਤਿਪੁਰਸ਼ ਉਸ ਜੀਵ ਨੂੰ ਆਪਣੇ ਸਾਹਮਣੇ ਲਿਆ। ਐਸੀਆਂ ਐਸੀਆਂ ਕਹਾਣੀਆਂ ਨੇ ਵੀ ਉਹ ਜੀਵ ਬਚਪਨ ਦੇ ਵਿੱਚ ਛੋਟੇ ਛੋਟੇ ਵੀ ਸੀ ਅਤੇ ਉਹ ਮੁਰਸ਼ਦ ਨੂੰ ਪਤਾ ਹੁੰਦਾ ਕਿ ਮੇਰੀ ਰੂਹ ਫਲਾਣੀ ਕਿੱਥੇ ਹੈ, ਉਸ ਜਗ੍ਹਾ 'ਤੇ ਜਾ ਕੇ ਉਹਨਾਂ ਨੇ ਪਾਨ ਦਾ ਬੀੜਾ ਦਾਦੂ ਨੂੰ ਦਿੱਤਾ, ਫਿਰ ਤੇ ਪੈਸੇ ਔਰ ਚਲੇ।
ਨੂੰ ਯਾਦ ਕਰਦਾ ਰਿਹਾ, ਫਿਰ ਕੁਛ ਸਾਲ ਦੇ ਬਾਅਦ ਆਇਆ, ਫਿਰ ਕਰਦਾ ਅਭਿਆਸ ਕਰਦਾ। ਇਸ ਤਰ੍ਹਾਂ ਕਬੀਰ ਸਾਹਿਬ ਦੇ ਗਰੀਬ ਸਨ, ਇਸ ਤਰ੍ਹਾਂ ਹੀ ਜੀਵ ਜਿਹੜੇ ਨੇ ਬਚਪਨ ਦੇ ਵਿੱਚ ਉਹਨਾਂ ਨੂੰ ਸੰਤਾਂ ਫਕੀਰਾਂ ਦਾ ਸੰਗ ਹੁੰਦਾ ਹੈ, ਜਿਨ੍ਹਾਂ ਵਿੱਚ ਕਿ ਕੋਈ ਐਸਾ ਛੁਪਿਆ ਹੋਇਆ ਸੰਤ ਹੁੰਦਾ ਹੈ ਜਿਹੜਾ ਕਿ ਆਪਣੀ ਰੂਹ ਨੂੰ ਲੈਣ ਵਾਸਤੇ ਆਉਂਦਾ ਹੈ, ਔਰ ਉਹ ਵੀ ਉਸਨੂੰ ਪ੍ਰੇਮ ਦੇ ਰੂਪ ਦੇ ਵਿੱਚ ਕੋਈ ਚੀਜ਼ ਦੇ ਜਾਂਦਾ। ਅਸੀਂ ਸਮਝਿਆ ਕਿ ਸਾਨੂੰ ਪ੍ਰਸ਼ਾਦ ਦਿੱਤਾ, ਇਹ ਨਹੀਂ ਪਤਾ ਕਿ ਉਸ ਚੀਜ਼ ਨੂੰ ਕਿਸੇ ਇਹ ਗੈਬੀ ਗੱਲਾਂ ਨੇ ਪੜ੍ਹ ਲਿਆ। ਇਸ ਨੂੰ ਨਿੱਜ ਅਨੁਭਵ ਜਿੰਨੀ ਦੇ ਸਕਣ ਜੀਵ ਨੂੰ ਨਹੀਂ, ਜਿਸ ਤਰ੍ਹਾਂ ਜੀਵ ਸਭ ਪੁਰਸ਼ ਜਾਂ ਸੰਸਾਰ ਵਿੱਚ ਆਉਂਦੇ ਨੇ, ਕਿਉਂਕਿ ਉਹ ਬਾਹਰੋਂ ਕਿਸੇ ਨੂੰ ਬਿਲਕੁਲ ਸਧਾਰਨ ਲੱਗਦੇ, ਆਮ ਲੱਗਦੇ, ਉਹਨਾਂ ਦਾ ਖਾਣਾ ਪੀਣਾ ਬਹਿਣਾ ਉਹ ਬਿਲਕੁਲ ਆਮ ਬੰਦਿਆਂ ਦੇ ਵਕਤ ਰਹਿਣਾ ਪੈ ਜਾਂਦਾ। ਇਹ ਬੜੀ ਹੀ ਸੰਤਾਂ ਕੋਲ ਫਕੀਰਾਂ ਕੋਲ ਬਹਿ ਰਹਿ ਕੇ ਜੀਵਾਂ ਦੇ ਅੰਦਰ ਉਹਨਾਂ ਦੀ ਮਿਹਰ ਦੇ ਨਾਲ ਉਸ ਪਛਾਣਨ ਦੀ ਨਜ਼ਰ ਸ਼ਕਤੀ ਪੈਦਾ ਹੁੰਦੀ ਹੈ, ਪਛਾਣਦੇ ਨੇ ਕਿ ਇਹ ਆਮ ਆਦਮੀ ਨਹੀਂ, ਇਹ ਕੋਈ ਹੋਰ ਸ਼ਕਤੀ। ਕਿਸ ਵੇਲੇ ਜਦ ਉਹ ਨਾਮ ਦਿੰਦੇ ਨੇ ਔਰ ਅੰਦਰ ਜੀਵ ਨੂੰ ਇਸ਼ਕ ਤੋਂ ਵੀ ਦੀ ਰੂਹਾਨੀ ਇਸ਼ਕ ਔਰ ਨੂਰੀ ਬਾਂਗ ਦਿੰਦੇ ਨੇ, ਜਦ ਅਨਹਦ ਨਾਮ ਜਦ ਸਿਰ ਤੇ ਚੜ੍ਹ ਕੇ ਗਜਦਾ ਹੈ ਔਰ ਨੂਰੀ ਰੂਪ ਜਦ ਸਤਿਗੁਰੂ ਆਪਣਾ ਦਿਖਾਉਂਦਾ ਹੈ, ਤਦ ਜੀਵ ਨੂੰ ਅਜਿਹਾ ਵਿਸ਼ਵਾਸ ਆਉਂਦਾ ਹੈ ਕਿ ਇਹ ਮੇਰਾ ਜਿਹੜਾ ਗੁਰੂ ਹੈ ਇਹ ਮਨੁੱਖ ਨਹੀਂ, ਮਨੁੱਖ ਦੇ ਚੋਲੇ ਦੇ ਵਿੱਚ ਇਹਨੇ ਆ ਕੇ ਆਪਣੀ ਅਸਲੀ ਰੂਪ ਦੇ ਦਰਸ਼ਨ ਕਰਦੇ। ਇਹ ਕਿਰਪਾ ਇਤਨੀ ਜ਼ਿਆਦਾ ਹੁੰਦੀ ਉਸ ਮਾਲਕ ਦੀ ਕਿ ਅਗਰ ਤੁਸੀਂ ਕਹੋ ਨਾ ਵੀ ਮੈਂ ਲਿਖ ਕੇ ਇੱਕ ਗ੍ਰੰਥ ਤਿਆਰ ਕਰਦੇ ਹਾਂ, ਉਹ ਕਿਰਪਾ ਜਿਹੜੀ ਸਤਿਗੁਰ ਦੀ ਦਿਆ ਹੈ ਉਹ ਮਹਿਸੂਸ ਕੀਤੀ ਜਾਂਦੀ ਹੈ। ਦਸਾਂ ਮੈਂ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਤੁਸੀਂ ਹੱਸੋਗੇ, ਤੁਸੀਂ ਤਰਕ ਕਰੋਗੇ, ਇਸ ਕਰਕੇ ਉਸ ਤਰਕ ਤੋਂ ਬਚਣ ਵਾਸਤੇ ਕਿ ਮੁਰਸ਼ਦ ਦੀ ਜ਼ਾਤ ਦੇ ਉੱਤੇ ਤਰਕ ਹੋ ਰਿਹਾ, ਉਹ ਜੀਵ ਆਪਣੇ ਆਪ ਨੂੰ ਗੁਮ ਸੁਮ ਰੱਖੇ ਵੀ ਠੀਕ ਹੈ, ਵੀ ਠੀਕ ਹੈ ਤੁਸੀਂ ਦੋ ਕਹਿੰਦੇ ਹੋ ਠੀਕ। ਇਤਨਾ ਉਹਨਾਂ ਦੇ ਰਹਿਮਤ ਮੇਰੇ ਔਰ ਇਤਨਾ ਅਜਬ ਉਹਨਾਂ ਨੇ ਤਸੱਲੇ ਦਿਖਾਏ ਨੇ ਆਪਣੇ ਕਿ ਜੀਵ ਜਿਹੜਾ ਹੈ ਭੁੱਲਣਹਾਰ ਹੈ, ਅਗਰ ਜੀਵ ਦੇ ਕੋਲੋਂ ਮੂੰਹ ਤੋਂ ਗਲਤੀ ਹੋ ਗਈ ਹੈ ਤਾਂ ਜੀਵ ਉਸ ਤੋਂ ਬਖਸ਼ਾਉਂਦਾ ਹੈ। ਮੈਂ ਹੁਣ ਜਦ ਵੀ ਅਭਿਆਸ ਕਰਦੀ ਹਾਂ ਪਹਿਲਾਂ ਮਹਾਰਾਜ ਅੱਗੇ ਪ੍ਰਾਰਥਨਾ ਕਰਦੀ ਹਾਂ ਵੀ ਮਹਾਰਾਜ ਜੀ ਦੇਖੋ ਮੈਂ ਇਸ ਚੋਲੇ ਦੇ ਵਿੱਚ ਬੈਠੀ ਹੋਈ, ਮੈਂ ਤੁਹਾਡੇ ਕੋਲ ਮਾਫ਼ੀ ਮੰਗਦੀ ਹਾਂ, ਮੈਂ ਤੁਹਾਨੂੰ ਬੜੇ ਦੁੱਖ ਦਿੱਤੀ, ਮੈਂ ਕਿਸੇ ਵੱਲ ਮਹਿਸੂਸ ਹੁੰਦਾ ਪਤਾ ਨਹੀਂ ਮੈਂ ਮਾਇਆ ਬਣ ਗਈ ਆਈ, ਇਹ ਸੱਚੇ ਪਾਤਸ਼ਾਹ ਮੈਨੂੰ ਮਾਫ਼ ਕਰੀ ਮੈਨੂੰ ਬਖਸ਼ੀ, ਮੈਂ ਆਪਣੇ ਇਸ ਜਾਮੇ ਦੇ ਵਿੱਚ ਹੀ ਤੇਰੇ ਕੋਲ ਮਾਫ਼ੀ ਮੰਗਦੀ ਹਾਂ ਕਿ ਮੈਨੂੰ ਮੇਰੇ 'ਤੇ ਰਹਿਣ ਦੀ ਨਜ਼ਰ ਕਰੀ, ਮੇਰੇ 'ਤੇ ਰਹਿਮਤ ਕਰ। ਤਦ ਫਿਰ ਮੈਂ ਭਜਨ 'ਤੇ ਬੈਠੀ, ਕਿਉਂਕਿ ਇਹ ਕੁਛ ਐਸੀ ਕਾਲ ਧੋਖਾ ਦਿੰਦਾ ਜੀਵਨ ਕਿ ਜਦ ਉਹ ਚੀਜ਼ ਸਾਹਮਣੇ ਹੁੰਦੀ ਹੈ ਤਾਂ ਉਸਦੀ ਉਤਨੀ ਇਬਾਦਤ ਉਤਨਾ ਇਸ਼ਕ ਉਸਦਾ ਜਾਂ ਉਤਨੀ ਕਦਰ ਨਹੀਂ ਕਰ ਸਕਦਾ ਜਿਤਨੀ ਕਿ ਉਸਨੂੰ ਕਰਨੀ ਚਾਹੀਦੀ ਸੀ। ਤੁਸੀਂ ਦੱਸੋ ਤੁਹਾਨੂੰ ਮਹਾਰਾਜ ਨੇ ਨਾਮ ਅਭਿਆਸ ਸ਼ਬਦ ਦਿੱਤਾ ਅਤੇ ਤੁਸੀਂ ਇਹ ਦੱਸੋ ਕਿ ਕਿਤਨੀ ਜਲਦੀ ਦੇਰ ਤੱਕ ਕਿੰਨੀ ਜਲਦੀ ਮਿਹਰਬਾਨ ਹੋਵੇ ਤੁਹਾਡੇ। ਅਗਰ ਅਸੀਂ ਪੁਰਾਣੀਆਂ ਹਿਸਟਰੀਆਂ ਪੜ੍ਹੀਏ ਕਿ ਕਦ ਰਾਜਾ ਜਨਕ ਨੂੰ ਜਦ ਸ਼ੌਂਕ ਜਾਗਿਆ ਰੂਹਾਨੀਅਤ ਦਾ ਅਤੇ ਉਹਨਾਂ ਨੇ ਸੰਤਾਂ ਦੀ ਮੀਟਿੰਗ ਬੁਲਾਈ, ਉਹਨਾਂ ਸੰਤਾਂ ਦੇ ਵਿੱਚ ਸਭ ਨਾਲ ਜਿਹੜੇ ਉੱਚੇ ਸੀ ਯਾਦ ਕੀ ਵਲੱਖੇ ਸੀ ਸਭ ਨੇ ਅੱਗਿਆ ਵੀ ਹੈ, ਕਿਹਾ ਵੀ ਮੈਂ 1000 ਸਾਂ ਦਿਆਂਗਾ ਔਰ 20 ਸੋਨੇ ਦੀਆਂ ਉਹਦੇ ਉੱਤੇ ਲੱਗੀਆਂ ਹੋਈਆਂ ਮੋਹਰਾਂ ਹਾਰ ਦੇ ਵਿੱਚ ਜਿਹੜਾ ਮੈਨੂੰ ਮੇਰੀ ਸ਼ੰਕਾ ਰਫਾ ਕਰਦੇ ਕਿ ਮੈਨੂੰ ਗੁਰੂ ਅੰਦਰ ਦਾ ਗਿਆਨ ਇੱਕ ਚੁਟਕੀ ਮਾਰਦਿਆਂ ਮਿਲਦੇ। ਬੜਾ ਮੁਸ਼ਕਲ ਕਿਉਂਕਿ ਕਈ ਹੱਥ ਯੋਗ ਵਿੱਚ ਲੱਗੇ ਨੇ, ਕਈ ਪ੍ਰਾਣਾਯਾਮ ਵਿੱਚ ਲੱਗੇ ਨੇ, ਕੋਈ ਪਾਠ ਵਿੱਚ ਲੱਗਾ ਹੈ, ਕੋਈ ਖੁਸ਼ ਲੱਗਾ ਹੈ, ਕੋਈ ਗਿਆਨੀ ਧਿਆਨੀ ਪੰਡਤ ਹੈ, ਅਸ਼ਟਾਵਕਰ ਨਾਮਕ ਦਾ ਕਿਉਂਕਿ ਉਹਦੇ ਸਰੀਰ 8 ਜਗ੍ਹਾ ਤੋਂ ਵਕਰ ਪਏ ਜਿਹੜੇ ਸੀ ਉਹ ਬਾਹਰ ਨਿਕਲ, ਕਿਉਂਕਿ ਜਿਹੜੇ ਬਾਕੀ ਬੈਠੇ ਸੀ ਉਹ ਗਿਆਨੀ ਧਿਆਨੀ ਅੱਠ ਯੋਗੀ ਕਰਮ ਕਰਮ ਕਾਲ ਤੇ ਸਿੱਖਾ ਉਹ ਅਸਲ ਨਾ ਪਹਿਲਾਂ ਇਹ ਕੀ ਗਿਆਨ ਦੇ ਬਹੁਤ ਅਸਲ। ਉਹ ਜਦ ਸਟੇਜ 'ਤੇ ਆਏ ਪਹਿਲਾਂ ਤਾਂ ਉਹਨਾਂ ਨੇ ਕਿਹਾ ਜਿੰਨੇ ਤੁਸੀਂ ਆਏ ਹੋਏ ਰਾਜਾ ਜਨਕ ਇਹ ਜਿੰਨੇ ਸੰਤਾਂ ਨੂੰ ਤੂੰ ਬੁਲਾਇਆ ਸਭ ਜਮਾ, ਕਿਉਂਕਿ ਇਹ ਮੇਰੀ ਚਮੜੀ ਦੇਖਦੇ ਪਏ, ਬਾਕੀ ਤੂੰ ਗਿਆਨ ਲੈਣਾ ਮੈਂ ਵਾਕੇ ਦੇ ਸਕਦਾ ਗਿਆ, ਇੱਕ ਚੁਟਕੀ ਮਾਰਨ ਦੇ ਲੈ ਕੇ ਮੇਰੀ ਇੱਛਾ ਹੋਏਗੀ ਕਿ ਮੈਂ ਜੋ ਕਹਾਂਗਾ ਉਹ ਕੰਮ ਤੈਨੂੰ ਮੰਨਣਾ ਪੈ। ਬੈਠੇ ਤੇ ਸਾਹਮਣੇ ਗੁਰੂ ਨੂੰ ਦਕਸ਼ਣਾ ਦੇ ਪਹਿਲਾਂ ਤਨ ਮਨ ਤਨ, ਮੇਰਾ ਤਨ ਮੇਰਾ ਮਨ ਮੇਰਾ ਤਨ ਤੁਹਾਨੂੰ ਸੋਚ ਲੈ।